Hello everyone, myself Raman Sharma once again with a new video सारे सामने English ਦੀ knowledge। मैं ट्राई करदा कि English ਦੀਆਂ बहुत बेसिक ਤੋਂ बेसिक ਚੀਜ਼ਾਂ ਨੂੰ ਮੈਂ ਚੱਕਾਂ ਤੇ ਜਿਹੜੀਆਂ ਸਕੂਲ 'ਚ ਵੀ ਪੜੀਆਂ, ਕਾਲਜ 'ਚ ਵੀ ਪੜੀਆਂ, ਟਿਊਸ਼ਨਸ ਤੋਂ ਵੀ ਸਿੱਖੀਆਂ ਪਰ ਫਿਰ ਵੀ ਕਿਤੇ ਨਾ ਕਿਤੇ ਡਾਊਟ ਰਹਿ ਗਿਆ। टू बी वेरी ऑनेस्ट ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸਪੈਸ਼ਲ ਹੋਣ ਜਾ ਰਹੀ ਆ ਕਿਉਂਕਿ ਜੋ ਚੀਜ਼ਾਂ ਮੈਂ ਤੁਹਾਨੂੰ ਅੱਜ ਪੜਾਉਂਗਾ ਸਮਝਾਉਂਗਾ ਹਰ ਇੱਕ ਬੱਚੇ ਨੇ ਵੱਡੇ ਨੇ ਨੌਜਵਾਨ ਨੇ ਬਜ਼ੁਰਗ ਨੇ ਸੁਣੀਆਂ ਹੋਈਆਂ ਨੇ ਸਕੂਲ 'ਚ ਸੁਣੀਆਂ ਨੇ ਕਿਤੋਂ ਵੀ ਸੁਣੀਆਂ ਨੇ ਪਰ ਯਕੀਨ ਕਰਿਓ ਮੇਰੀ ਗੱਲ ਦਾ ਕਿਤੇ ਨਾ ਕਿਤੇ ਡਾਊਟ ਲਈ ਬੈਠੇ ਆ ਸਾਰੇ। ਇੱਕ ਵੀਡੀਓ 10-15 ਮਿੰਟ ਦਾ ਵੀਡੀਓ ਹੋਏਗਾ ਤੇ ਬੈਸਟ ਐਕਸਪੀਰੀਅੰਸ ਤੁਹਾਨੂੰ ਦੇਖਿਓ ਤੁਸੀਂ ਦੇਖੋਗੇ ਅੱਜ ਨੂੰ ਫੀਲ ਕਰੋਗੇ ਰਮਨ ਇਹਨੂੰ ਬੈਸਟ ਐਕਸਪੀਰੀਅੰਸ ਕਹਿੰਦੇ ਆ ਕਿ ਜਿੱਥੇ ਡਾਊਟ ਸੀਗੇ ਉਹ ਸਾਰੇ ਕਲੀਅਰ ਕਰਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਜ਼ਿੰਦਗੀ ਦੇ ਇੱਕ ਤਜਰਬੇ ਦੀ ਗੱਲ ਦੱਸਦਾ, ਇੱਕ ਨੌਲੇਜ ਦਾ ਕੋਟ ਦੱਸਦਾ। ਮੈਂ ਉਮੀਦ ਕਰੂੰਗਾ ਕਿ ਸਾਰੀ ਜ਼ਿੰਦਗੀ ਤੁਹਾਡੇ ਕੰਮ ਆਊਗਾ ਤੇ ਏਜ ਤੁਹਾਡੀ ਕੋਈ ਵੀ ਆ ਕੋਈ ਮੈਟਰ ਨਹੀਂ ਕਰਦਾ ਪਰ ਗੱਲ ਸੁਣਨ ਵਾਲੀ ਆ। ਗੱਲ ਕੀ ਆ ਇੱਕ ਵਰਡ ਦੇਖੋ ਮੇਰੇ ਹੈਂਡ ਦੇ ਉੱਤੇ ਇੱਕ ਵਰਡ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। This is called learn, L-E-A-R-N। ਸਾਰਿਆਂ ਨੇ ਆਪਣੇ ਸਕੂਲ ਦੇ ਵਿੱਚ ਸਭ ਜਗ੍ਹਾ ਤੇ ਇਹ ਵਰਡ ਸਿੱਖਿਆ। ਆਪਾਂ ਆਪਣੀ ਜ਼ਿੰਦਗੀ 'ਚ ਨਾ ਬਹੁਤ ਕੁਝ ਸਿੱਖਦੇ ਆਂਗੇ, ਕੋਈ ਕਾਲਜ ਤੋਂ ਸਿੱਖਦਾ, ਕੋਈ ਸਕੂਲ ਤੋਂ ਸਿੱਖਦਾ, ਕੋਈ ਲੋਕਾਂ ਤੋਂ ਸਿੱਖਦਾ, ਕਿਤੋਂ ਵੀ ਸਿੱਖਦੇ ਆ ਆਪਾਂ। ਇਹ ਵਰਡ ਨੂੰ ਇੰਨਾ ਕੁ ਜ਼ਿਆਦਾ ਸਿੱਖ ਲਓ, ਲਰਨ ਵਰਡ ਹੈ ਨਾ ਆਪਣੀ ਲਾਈਫ ਦੇ ਵਿੱਚ ਇੰਨਾ ਕੁ ਵਧੀਆ ਤਰੀਕੇ ਨਾਲ ਅਪਣਾ ਲਓ ਕਿ ਬਾਅਦ ਚੋਂ ਜਿਹੜੀ ਐਲ ਲੱਗੀ ਹੋਈ ਨਾ ਕਿ ਐਲ ਅਸਲੀ ਰੌਲਾ ਐਲ ਦੇਗਾ, ਜਿਹੜੀ ਐਲ ਲੱਗੀ ਹੈ ਨਾ ਉਹ ਵੱਢਣੀ ਹੈ ਆਪਾਂ ਨੇ। ਹੁਣ ਦੇਖੋ ਜਦੋਂ ਮੈਂ ਐਲ ਕੱਟਦੀ ਤੇ ਹੁਣ ਕਿਹੜਾ ਵਰਡ ਆ ਗਿਆ ਦੈਟ ਇਜ਼ ਕਾਲਡ ਅਰਨ। ਲਰਨ ਤੋਂ ਬਾਅਦ ਜਿਹੜਾ ਅਰਨ ਬਣੇਗਾ ਨਾ ਉਹ ਹਜ਼ਾਰਾਂ 'ਚ ਨਹੀਂ ਹੁੰਦਾ, ਫਿਰ ਉਹ ਲੈਕਸ ਤੇ ਕਰੋੜਸ 'ਚ ਜਾਏਗਾ। ਤੇ ਮੈਂ ਉਮੀਦ ਕਰੂੰਗਾ ਕਿ ਤੁਹਾਨੂੰ ਇਹ ਗੱਲ ਮੇਰੀ ਬਹੁਤ ਵਧੀਆ ਵੀ ਲੱਗੀ ਹੋਏਗੀ। ਵਧੀਆ ਤਾਂ ਠੀਕ ਆ ਪਰ ਆਪਾਂ ਇਹਨੂੰ ਅਪਲਾਈ ਵੀ ਕਰਾਂਗੇ ਜ਼ਿੰਦਗੀ 'ਚ। ਸਭ ਤੋਂ ਪਹਿਲਾਂ ਸਿੱਖੋ ਤੇ ਫਿਰ ਕਮਾਓ। ਇਹ ਨਾ ਹੋਵੇ ਕਿ ਪਹਿਲਾਂ ਕਨਸੈਂਟਰੇਟ ਕਮਾਉਣ ਦੇ ਵਕਤ ਜੇ ਤੇ ਆਪਾਂ ਸਿੱਖੀਏ ਨਾ ਤਾਂ ਫਿਰ ਉਹ ਚੀਜ਼ ਵਧੀਆ ਨਹੀਂ ਹੁੰਦੀ। ਕਿਉਂਕਿ ਮੈਂ ਅਪਲਾਈ ਕਰਦਾ ਇੱਕ ਚੀਜ਼ ਨੂੰ, ਜਾਂ ਕਰਦਾ ਲਵ ਯੂਰ ਜੌਬ ਜਾਂ ਕਰਦਾ ਲੀਵ ਯੂਰ ਜੌਬ। ਜਾਂ ਆਪਣੇ ਕੰਮ ਨੂੰ ਇੰਨਾ ਕੁ ਪਿਆਰ ਕਰੋ। ਤੁਸੀਂ ਮੇਰੀਆਂ ਵੀਡੀਓਜ਼ ਦੇਖਦੇ ਹੁੰਦੇ ਹੋ ਉਹ 'ਚ એનર્ਜੀ ਪਤਾ ਕਿਉਂ ਹੁੰਦੀ ਹੈ, ਉਹ 'ਚ ਮੇਰਾ ਆਪਣੇ ਕੰਮ ਨੂੰ ਲੈ ਕੇ ਪਿਆਰ ਦਿਖਦਾ ਹੈਗਾ। ਕਿਉਂਕਿ ਆਈ ਪਰਸਨਲੀ ਵਾਂਟ ਕਿ ਮੈਂ ਜਿਹੜੇ ਵੀ ਬੰਦੇ ਨੂੰ ਜੋ ਚੀਜ਼ ਵੀ ਪੜਾਵਾਂ ਉਹਦੀ ਲਾਈਫ ਦੇ ਵਿੱਚ ਕੰਮ ਆਵੇ। ਇਹ ਨਾ ਹੋਵੇ ਕਿ ਇਕੱਲਾ ਇੱਕ ਵਿਊ ਲੈਣ ਦੇ ਚੱਕਰ ਦੇ ਵਿੱਚ ਐਵੇਂ ਫੇਕ ਸਟੇਟਮੈਂਟਸ ਆਈ ਨੈਵਰ ਡੂ। ਤੁਸੀਂ ਮੇਰੇ ਇੱਕ ਵੀ ਵੀਡੀਓ ਨੂੰ ਓਪਨ ਕਰਕੇ ਦੇਖ ਲਿਓ ਵਿਦਆਊਟ ਨੌਲੇਜ ਕਦੇ ਮੈਂ ਕੋਈ ਇਹ ਨਹੀਂ ਹੋਗਾ ਕਿ ਇੱਕ ਵੀ ਵੀਡੀਓ ਮਿਲੂਗੀ। ਹਮੇਸ਼ਾ ਹਰ ਇੱਕ ਵੀਡੀਓ 'ਚ ਮੈਂ ਟਰਾਈ ਕਰਦਾ ਕਿ ਮੈਂ ਆਪਣਾ ਬੈਸਟ ਦੇਵਾਂ। ਸੋ ਲਰਨ ਤੋਂ ਅਰਨ ਜ਼ਿੰਦਗੀ 'ਚ ਸਿੱਖ ਕੇ ਰਹੀ ਹਾਂ ਆ ਚੀਜ਼। ਸੋ ਆਓ ਆਪਾਂ ਅੱਜ ਦਾ ਜੋ ਮੇਰਾ ਮੇਨ ਲੈਸਨ ਹੈਗਾ ਮੈਂ ਉਹਨੂੰ ਪੜਾਉਣ ਚੱਲਿਆ। ਅੱਜ ਮੈਂ ਕੀ ਸਿਖਾਉਂਗਾ? ਅੱਜ ਮੈਂ 4 ਚੀਜ਼ਾਂ ਸਿਖਾਉਂਗਾ। ਐਵਰੀਬਡੀ, ਸਮਬਡੀ, ਨੋਬਡੀ ਤੇ ਐਨੀਬਡੀ। ਸੁਣਿਆ, ਸਾਰਿਆਂ ਨੇ ਸੁਣਿਆ ਪਰ ਬੜੇ ਡਾਊਟਸ ਲਈ ਫਿਰਦੇ ਹੋਗੇ। ਇਹ ਸਾਰੇ ਕਲੀਅਰ ਕਰੂੰਗਾ। ਉਸ ਤੋਂ ਬਾਅਦ ਮੈਂ ਜਿਹੜੀ ਚੀਜ਼ ਪੜਾਉਂਗਾ ਦੈਟ ਇਜ਼ ਕਾਲਡ ਐਵਰੀਥਿੰਗ, ਸਮਥਿੰਗ, ਨਥਿੰਗ ਤੇ ਐਨੀਥਿੰਗ। ਇਹ 4 ਚੀਜ਼ਾਂ ਪ੍ਰੋਪਰ ਕਲੀਅਰ ਕਰਾਉਂਗਾ। ਤੇ ਲਾਸਟ ਤੇ 2 ਹੋਰ ਇੰਪੋਰਟੈਂਟ ਚੀਜ਼ਾਂ ਨੇ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਈਦਰ ਔਰ, ਨੀਦਰ ਨੌਰ। ਇੱਕ ਚੀਜ਼ ਦਾ ਡਾਊਟ ਕਲੀਅਰ ਕਰਾ ਦੂੰਗਾ। ਤੇ ਜੇ ਵੀਡੀਓ ਤੋਂ ਨੌਲੇਜ ਮਿਲੂਗਾ ਤਾਂ ਪ੍ਰੋਮਿਸ ਕਰਦਾ ਕਿ ਐਵੇਂ ਦੀਆਂ ਹਰ ਰੋਜ਼ ਇੰਗਲਿਸ਼ ਨਾਲ ਜੁੜੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਗਾ ਤੇ ਹਰੇਕ ਬੱਚਾ ਫੀਲ ਕਰੇਗਾ ਕਿ ਸਾਡਾ ਟ੍ਰੇਨਰ ਕੋਈ ਕ੍ਰੈਮ ਨਾ ਨਹੀਂ, ਕੋਈ ਰੱਟਾ ਲਾ ਕੇ ਨਹੀਂ ਪੜਾਉਂਦਾ, ਆਪਦੇ ਐਕਸਪੀਰੀਅੰਸ ਤੋਂ ਪੜਾਉਂਦਾ ਹੈਗਾ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਤੁਹਾਡਾ ਫਰਸਟ ਵਰਡ ਹੈ ਦੈਟ ਇਜ਼ ਕਾਲਡ ਐਵਰੀਬਡੀ। ਮੈਂ ਨਾ ਆਪਣੀ ਸਕਰੀਨ ਦੇ ਉੱਤੇ ਲਿਖਦਾ ਕੁਝ ਨਹੀਂ ਹੁੰਦਾ। ਸੋ ਆਪਣੀ ਇੱਕ ਨੋਟਬੁੱਕ ਤੇ ਵੀਡੀਓ ਨੂੰ ਪਾਉਜ਼ ਕਰਕੇ ਦੇਖਿਆ ਕਰੋ। ਇਹਦਾ ਤੁਹਾਨੂੰ ਹੈਲਪ ਵੀ ਹੋਏਗੀ, ਯੂਜ਼ ਵੀ ਕਰੋਗੇ ਤੇ ਤੁਹਾਡਾ ਐਕਸਪੀਰੀਅੰਸ ਵੀ ਬਣੇਗਾ। ਫਰਸਟ ਵਰਡ ਕੀ ਕਿਹਾ ਦੈਟ ਇਜ਼ ਕਾਲਡ ਐਵਰੀਬਡੀ। ਤੇ ਇੱਕ ਗੱਲ ਹੋਰ ਯਾਦ ਰੱਖਿਓ, ਐਵਰੀਬਡੀ ਤੇ ਐਵਰੀਵਨ ਦੋਨਾਂ ਦਾ ਮਤਲਬ ਸੇਮ ਹੈ। ਐਵਰੀਬਡੀ ਤੇ ਐਵਰੀਵਨ ਇਹਨਾਂ ਦਾ ਮਤਲਬ ਸੇਮ ਹੈ। ਜਦੋਂ ਆਪਾਂ ਨੇ ਕਿਤੇ ਕਹਿਣਾ ਹੋਵੇ ਵੀ ਸਾਰੇ ਲੋਕ, ਸਾਰੇ ਹਿਊਮਨ, ਉਹ 'ਚ ਐਵਰੀਬਡੀ ਆਊਗਾ। ਮਤਲਬ ਆਈ ਲਵ ਐਵਰੀਬਡੀ। ਆਈ ਲਵ ਐਵਰੀਬਡੀ ਦਾ ਮਤਲਬ ਕੀ ਹੋ ਗਿਆ ਕਿ ਮੈਂ ਸਾਰਿਆਂ ਨੂੰ ਪਿਆਰ ਕਰਦਾ। ਮਤਲਬ ਕੀ ਹੋ ਗਿਆ ਉਹ 'ਚ ਆ ਗਏ ਸਾਰੇ ਦੇ ਸਾਰੇ ਜਣੇ ਆ ਗਏ ਐਵਰੀਬਡੀ ਦੇ ਵਿੱਚ। ਤਾਂ ਤੁਸੀਂ ਇਹਦੀ ਜਗ੍ਹਾ ਤੇ ਇਹ ਵੀ ਕਹਿ ਸਕਦੇ ਹੋ ਆਈ ਲਵ ਐਵਰੀਵਨ। ਵੀਡੀਓ ਬਹੁਤ ਟੇਸਟੀ ਜਾਣ ਵਾਲੀ ਹੈ, ਨੌਲੇਜ ਬਹੁਤ ਮਿਲੇਗੀ। ਮਤਲਬ ਐਵਰੀਬਡੀ ਉੱਥੇ ਹਿੱਟ ਕਰਨਾ ਹੈਗਾ ਜਿੱਥੇ ਤੁਸੀਂ ਸਾਰੇ ਦੇ ਸਾਰੇ ਗਰੁੱਪ ਦੀ ਗੱਲ ਕਰ ਰਹੇ ਹੋ, ਜਿੰਨੇ ਲੋਕ ਬੈਠੇ ਆ ਸਾਰਿਆਂ ਦੀ ਗੱਲ ਕਰ ਰਹੇ ਹੋ, ਉੱਥੇ ਆਪਾਂ ਯੂਜ਼ ਕਰਾਂਗੇ ਦੈਟ ਇਜ਼ ਕਾਲਡ ਐਵਰੀਬਡੀ। ਨੈਕਸਟ ਵਰਡ ਹੈ ਦੈਟ ਇਜ਼ ਕਾਲਡ ਨੋਬਡੀ। ਨੋਬਡੀ ਦੇ ਵਿੱਚ ਆਪਾਂ ਇੱਕ ਵੀ ਬੰਦੇ ਨੂੰ ਨਹੀਂ ਯੂਜ਼ ਕਰਦੇ। ਇੱਕ ਵੀ ਬੰਦੇ ਨੂੰ ਯੂਜ਼ ਨਾ ਕਰਨਾ ਮਤਲਬ ਕੀ ਹੋ ਗਿਆ ਕਿ ਆਈ ਹੇਟ ਨੋਬਡੀ।
मैं किसी नूं भी नफरत नहीं करदा। nobody ਦੇ ਵਿੱਚ ਕੀ ਹੋ ਗਿਆ, there is nobody in the house, ਘਰੇ ਕੋਈ ਨਹੀਂ ਹੈਗਾ। ਜਦੋਂ ਕੋਈ ਵੀ ਬੰਦਾ ਨਾ ਹੋਵੇ ਤਾਂ nobody ਦੀ ਜਗ੍ਹਾ ਤੇ ਆਪਾਂ ਵਰਡ ਯੂਜ਼ ਕਰ ਸਕਦੇ ਹਾਂ no one। ਮਤਲਬ ਕੀ ਹੋ ਗਿਆ ਕਿ everybody ਚ ਕੀ ਹੋ ਗਿਆ, ਸਾਰੇ ਦੇ ਸਾਰੇ, ਤੇ nobody ਚ ਹੋ ਗਿਆ ਕੋਈ ਇੱਕ ਵੀ ਨਹੀਂ। ਥਰਡ ਵਰਡ ਹੈ that is called as somebody। ਤੁਹਾਡੇ ਘਰੇ ਕਿਸੇ ਨੇ ਡੋਰ ਬੈਲ ਰਿੰਗ ਕੀਤੀ ਤਾਂ ਤੁਸੀਂ ਉੱਥੇ ਕੀ ਕਹੋਗੇ, somebody at the door। somebody at the door ਦਾ ਮਤਲਬ ਕੀ ਹੋ ਗਿਆ ਕਿ ਤੁਹਾਨੂੰ ਪਤਾ ਹੈ ਵੀ ਡੋਰ ਦੇ ਉੱਤੇ ਹੈਗੇ ਕੋਈ, ਪਰ ਇਹ ਨਹੀਂ ਪਤਾ ਕਿ ਕੌਣ ਹੈਗਾ। ਜਦੋਂ ਆਪਾਂ ਨੂੰ ਇਹ ਲੱਗੇ ਵੀ ਉੱਥੇ ਕੋਈ ਹੈਗਾ ਪਰ ਆਪਾਂ ਨੂੰ ਇਹ ਨਹੀਂ ਪਤਾ ਕਿ ਉੱਥੇ ਕੌਣ ਹੈਗਾ, ਤਾਂ ਉੱਥੇ ਵਰਡ ਯੂਜ਼ ਹੋਊਗਾ somebody। somebody is there। ਮੰਨ ਕੇ ਚਲੋ ਤੁਸੀਂ ਕਿਤੇ ਬੈਠੇ ਹੋਗੇ, ਕੋਈ ਚੋਰ ਆ ਗਏ, ਆਪਾਂ ਨੂੰ ਇਹ ਨਹੀਂ ਪਤਾ ਵੀ ਕੀ ਹੋ ਰਿਹਾ, ਪਰ ਉੱਥੇ ਖੜਕਾ ਜਾ ਹੋ ਰਿਹਾ ਸੀ ਸਾਈਡ ਤੇ, ਤਾਂ ਆਪਾਂ ਕੀ ਕਹਾਂ ਵੀ somebody is there। somebody is there ਦਾ ਮਤਲਬ ਕੀ ਹੈ ਵੀ ਉੱਥੇ ਕੋਈ ਹੈਗਾ, ਕੋਈ ਬੰਦਾ ਹੈਗਾ, ਤਾਂ ਉੱਥੇ someone is there ਵੀ ਕਹਿ ਸਕਦੇ ਆ। ਤੇ ਲਾਸਟ ਵਰਡ ਹੈ that is called anybody। ਤਾਂ anybody ਦੀ ਜਗ੍ਹਾ ਤੇ ਆਪਾਂ ਵਰਡ ਯੂਜ਼ ਕਰ ਸਕਦੇ ਹਾਂ anyone also ਕਰ ਸਕਦੇ ਹਾਂ। ਕਹਿਣ ਦਾ ਮਤਲਬ ਸੁਣੋ, anybody can get 9 out of 9 band। ਕੋਈ ਵੀ 9 ਚੋਂ 9 ਬੈਂਡ ਲੈ ਸਕਦਾ ਹੈ। ਤੁਸੀਂ ਕਿਤੇ ਮੀਟਿੰਗ 'ਚ ਬੈਠੇ, ਤੁਸੀਂ ਇਹ ਵੀ ਕਹਿ ਸਕਦੇ ਵੀ anybody can come here। anybody can come here ਦਾ ਮਤਲਬ ਕਿਸੇ ਪਾਰਟਿਕੂਲਰ ਇੱਕ ਨੂੰ ਹਿੱਟ ਨਹੀਂ ਕੀਤਾ, ਆਪਾਂ ਕਹਤਾ ਵੀ ਕੋਈ ਵੀ ਬੰਦਾ ਅੱਗੇ ਆ ਸਕਦਾ ਹੈ, ਤਾਂ ਉੱਥੇ ਆਪਾਂ anybody ਜਾਂ anyone ਦੋਨਾਂ 'ਚ ਕੋਈ ਇੱਕ ਯੂਜ਼ ਕਰ ਸਕਦੇ ਹਾਂ। ਅੱਜ ਕੀ ਦੱਸਿਆ, ਇੱਕ ਦੱਸਿਆ everybody, nobody, somebody ਤੇ anybody। ਇਹ ਚਾਰ ਕਲੀਅਰ ਹੋ ਗਏ। ਇੱਕ ਕੱਲਾ ਜਦੋਂ ਬੜੀ ਜਾਂ ਵਨ, ਜਿਵੇਂ everybody ਜਾਂ everyone, ਇਹ ਕੱਲਾ ਇਨਸਾਨਾਂ ਲਈ ਯੂਜ਼ ਹੋਗਾ, ਇਨਸਾਨਾਂ ਲਈ। everything ਇਹ ਚੀਜ਼ਾਂ ਲਈ, ਥਿੰਗ, ਜਦੋਂ ਥਿੰਗ ਆ ਗਿਆ ਪਿੱਛੇ ਤਾਂ ਚੀਜ਼ਾਂ ਲਈ ਆਪਾਂ ਯੂਜ਼ ਕਰ ਸਕਦੇ ਹਾਂ। ਆਪਾਂ ਸ਼ਾਪਿੰਗ ਕਰਨ ਗਏ, ਉੱਥੇ ਆਪਾਂ ਯੂਜ਼ ਕਰ ਸਕਦੇ ਹਾਂ ਵਰਡ I want to purchase everything। I want to purchase everything ਦਾ ਮਤਲਬ ਕੀ ਹੈਗਾ ਕਿ ਮੈਂ ਸਾਰਾ ਕੁਝ ਖਰੀਦਣਾ ਚਾਹੁੰਦਾ। everything ਸਾਰੀਆਂ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਨੇਗੀਆਂ, ਹਨਾ। I want to take everything, ਮੈਂ ਸਾਰਾ ਕੁਝ ਖਾਣਾ ਚਾਹੁੰਦਾ। ਜਿੱਥੇ ਸਾਰੇ ਕੁਝ ਦੀ ਗੱਲ ਹੋਗੀ ਉੱਥੇ everything ਹੋਊਗਾ। ਜਿੱਥੇ ਆ ਗਿਆ nothing ਤਾਂ ਉੱਥੇ ਕੋਈ ਇੱਕ ਵੀ ਚੀਜ਼ ਨਹੀਂ। ਆਪਾਂ ਕਿਸੇ ਨੂੰ ਪੁੱਛ ਸਕਦੇ ਹਾਂ ਵੀ ਯਾਰ ਤੈਨੂੰ ਮੇਰਾ ਕੀ ਵਧੀਆ ਲੱਗਿਆ, ਤਾਂ ਉਹਨੇ ਕਿਹਾ ਵੀ I like nothing। I like nothing ਦਾ ਮਤਲਬ ਕੀ ਹੈ ਕਿ ਜ਼ੀਰੋ, ਮੈਨੂੰ ਤੇਰਾ ਕੱਖ ਵੀ ਵਧੀਆ ਨਹੀਂ ਲੱਗਿਆ। everything ਜੇ ਆਪਾਂ ਕਹਿੰਦੇ ਵੀ I like everything, ਮੈਨੂੰ ਸਾਰਾ ਕੁਝ ਵਧੀਆ ਲੱਗਿਆ। I like nothing, ਮੈਨੂੰ ਕੁਝ ਵੀ ਨਹੀਂ ਵਧੀਆ ਲੱਗਿਆ। ਦੋ ਚੀਜ਼ਾਂ। ਤੇ ਥਰਡ ਚੀਜ਼ ਸੁਣ ਕੇ ਦੇਖੋ, that is called anything। anything ਤਾਂ ਉਦੋਂ ਯੂਜ਼ ਹੁੰਦਾ। ਫॉर ਐਗਜ਼ਾਮਪਲ ਤੁਸੀਂ ਕੀ ਆਏ, ਭੁੱਖੇ ਆਪਣੇ ਘਰੇ ਆਏ, ਤਾਂ ਇੱਕ ਤੁਹਾਨੂੰ ਗੱਲ ਸੁਣਾਉਣ ਲੱਗਿਆ, ਸੁਣਿਓ। ਆਪਾਂ ਪੰਜਾਬੀ ਜਾਂ ਆਪਣੇ ਹਰਿਆਣੇ 'ਚ ਜਿੰਨੇ ਆਪਣੇ ਭਰਾ ਬੈਠੇ ਹੈਗੇ ਤਾਂ ਗੌਰ ਨਾਲ ਸੁਣਿਓ ਇੱਕ ਗੱਲ। ਇੱਕ ਪੰਜਾਬੀ 'ਚ ਕਹਾਵਤ ਹੁੰਦੀ ਹੈ ਕਿ ਭੁੱਖ ਦੇ ਵਿੱਚ ਛੋਲੇ ਵੀ ਬਦਾਮ। ਭੁੱਖ ਦੇ ਵਿੱਚ ਛੋਲੇ ਵੀ ਬਦਾਮ ਦਾ ਮਤਲਬ ਕੀ ਹੈਗਾ ਕਿ ਕਈ ਵਾਰ ਨਾ ਆਪਾਂ ਨੂੰ ਮਸ਼ਰੂਮ, ਪਨੀਰ, ਆਹ ਚੀਜ਼ਾਂ ਨਾਲ ਵੀ ਰੋਟੀ ਨਹੀਂ ਸਵਾਦ ਲੱਗਦੀ। ਜਿਹੜੀ ਰੋਟੀ ਆਪਾਂ ਕਈ ਵਾਰ ਰਾਤ ਨੂੰ ਆਪਣੀ ਅੱਖ ਖੁੱਲ ਗਈ 12, 1, 2 ਵਜੇ ਖੁੱਲ ਗਈ, ਫਿਰ ਉਹ ਠੰਡੀ ਰੋਟੀ ਤੇ ਨਾਲ ਇੱਕ ਅੰਬ ਦਾ ਚਾਰ ਤੇ ਨਾਲ ਇੱਕ ਚਾਹ ਦਾ ਕੱਪ, ਜਿਹੜਾ ਉਹ ਟੇਸਟ ਹੈ। ਔਰ ਜਿਹਨੂੰ ਟੇਸਟ ਹੈ ਉਹ ਵੀਡੀਓ ਨੂੰ ਜ਼ਰੂਰ ਲਾਈਕ ਕਰੋ ਤੇ ਮੈਨੂੰ ਪਤਾ ਲੱਗੇ ਕਿ ਕਿੰਨੇ ਭੈਣ ਭਰਾ ਹੈਗੇ ਆ ਜਿਹੜੇ ਆਹ ਟੇਸਟ ਨੂੰ ਵੀ ਪਸੰਦ ਕਰਦੇ ਆ। ਮਤਲਬ ਜਦੋਂ ਕਈ ਵਾਰ ਆਪਾਂ ਭੁੱਖੇ ਆਪਣੇ ਘਰੇ ਆਉਂਦੇ ਆ ਨਾ, ਤਾਂ ਆਪਾਂ ਆਪਣੀ ਮਾਤਾ ਨੂੰ ਇਹ ਵੀ ਕਹਿ ਸਕਦੇ ਵੀ ਮਾਤਾ ਜੋ ਹੈਗਾ ਉਹ ਦੇ ਦੇ। ਗਿਵ ਮੀ ਐਨੀਥਿੰਗ। ਐਨੀਥਿੰਗ ਦਾ ਮਤਲਬ ਵੀ ਮੇਰੀ ਕੋਈ ਚੁਆਇਸ ਨਹੀਂ ਵੀ ਮੈਨੂੰ ਕੀ ਦੇ ਖਾਣ ਨੂੰ ਕੀ ਨਾ ਦੇ, ਜੋ ਤੇਰੇ ਕੋਲੇ ਖਾਣ ਨੂੰ ਹੈਗਾ ਉਹਨੂੰ ਦੇ ਦੇ। ਤਾਂ ਉੱਥੇ ਆਪਾਂ ਯੂਜ਼ ਕਰ ਸਕਦੇ ਹਾਂ ਐਨੀਥਿੰਗ। ਐਨੀਥਿੰਗ ਦਾ ਮਤਲਬ ਕੀ ਹੋ ਗਿਆ, ਗਿਵ ਮੀ ਐਨੀਥਿੰਗ ਆਈ ਵਾਂਟ ਟੂ ਟੇਕ, ਕੁਛ ਵੀ। ਤੇ ਲਾਸਟ ਵਰਡ ਹੈ that is called something। ਆਪਾਂ ਆਪਣੇ ਦੋਸਤ ਮਿੱਤਰ ਹੁੰਦੇ ਆ ਜਦੋਂ, ਕਈ ਵਾਰ ਕਹਿੰਦੇ ਵੀ ਥੋੜਾ ਜਿਹਾ 버ਗਰ, ਥੋੜਾ ਦੇ ਦੇ, ਗਿਵ ਮੀ ਸਮਥਿੰਗ। ਆਪਾਂ ਕਹਿੰਦੇ ਵੀ ਇੱਕ ਬਾਈਟ ਦੇ ਦੇ, ਜਾਂ ਆਪਾਂ ਕਹਿੰਦੇ ਵੀ ਯਾਰ ਮੈਨੂੰ ਆ ਖਾਣ ਨੂੰ ਥੋੜਾ ਜਿਹਾ ਦੇ ਦੇ, ਤਾਂ ਗਿਵ ਮੀ ਸਮਥਿੰਗ। ਸਮਥਿੰਗ ਦਾ ਮਤਲਬ ਹੈ ਵੀ ਥੋੜਾ ਜਿਹਾ। ਸਮਥਿੰਗ ਦਾ ਮਤਲਬ ਹੋ ਗਿਆ ਥੋੜਾ ਜਿਹਾ। ਐਨੀਥਿੰਗ ਦਾ ਮਤਲਬ ਹੈ ਵੀ ਜੋ ਮਰਜ਼ੀ। ਨਥਿੰਗ ਦਾ ਮਤਲਬ ਕਿ ਕੁਝ ਵੀ ਨਹੀਂ, ਤੇ ਐਵਰੀਥਿੰਗ ਦਾ ਮਤਲਬ ਕਿ ਸਾਰਾ ਕੁਝ। ਮੈਂ ਉਮੀਦ ਕਰੂੰਗਾ ਤੁਹਾਨੂੰ ਇਹ ਐਵਰੀਬਡੀ ਤੇ ਐਵਰੀਥਿੰਗ ਦੇ ਜਿਹੜੇ ਸਾਰਾ ਕਨਸੈਪਟ ਹੈ ਇਹ ਬਹੁਤ ਅੱਛੇ ਤਰੀਕੇ ਨਾਲ ਕਲੀਅਰ ਹੋ ਗਿਆ ਹੋਊਗਾ। ਦੋ ਚੀਜ਼ਾਂ ਪੜਾਉਂਗਾ ਲਾਸਟ, ਦੋ ਨੇ ਗਈਆਂ that is called either or ਤੇ neither nor। ਤੇ ਜ਼ਿੰਦਗੀ 'ਚ ਯਾਦ ਰੱਖਿਓ ਕਿ ਕਿਸੇ ਵੀ ਬੰਦੇ ਨੇ ਆਹ ਚੀਜ਼ਾਂ ਸਿੱਖੀਆਂ ਨਹੀਂ ਹੋਣਗੀਆਂ। ਐਗਜ਼ਾਮਪਲ ਦੇਣਾ ਮੈਂ ਤੁਹਾਨੂੰ, either or। either or ਦਾ ਮਤਲਬ ਕੀ ਹੋ ਗਿਆ ਕਿ ਜਾਂ ਤਾਂ ਇਹ ਜਾਂ ਇਹ। either or ਮਤਲਬ ਧਿਆਨ ਨਾਲ ਸੁਣਿਓ ਕਿ ਇੱਕ ਪ੍ਰੋਬਲਮ ਕਿੱਥੇ ਆਉਂਦੀ ਹੈ ਬੱਚਿਆਂ ਨੂੰ। ਪ੍ਰੋਬਲਮ ਉੱਥੇ ਆਉਂਦੀ ਹੈ ਕਿ ਜਦੋਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਨਾਊਨ ਤੇ ਵਰਬ ਇਹਨਾਂ ਚੋਂ ਕੀ ਯੂਜ਼ ਕਰੀਏ। ਪਰ ਮੈਂ ਤੁਹਾਨੂੰ ਤਰੀਕੇ ਨਾਲ ਸਮਝਾਉਣਾ। ਈਦਰ ਤੇ ਔਰ ਦਾ ਮਤਲਬ ਇਹ ਹੁੰਦਾ ਹੈ ਵੀ ਜਾਂ ਤਾਂ ਇਹ ਚੀਜ਼ ਲੈ ਲੈ ਜਾਂ ਇਹ ਚੀਜ਼ ਲੈ ਲੈ। ਐਗਜ਼ਾਮਪਲ ਦੇਣਾ, ਆਪਣੇ ਘਰੇ ਰਿਸ਼ਤੇਦਾਰ ਆਏ, ਆਪਾਂ ਉਹਨਾਂ ਨੂੰ ਪਤਾ ਕੀ ਕਿਹਾ ਵੀ ਜਾਂ ਤਾਂ ਚਾਹ ਪੀ ਲਓ ਜਾਂ ਕਾਫੀ ਪੀ ਲਓ।
ਆਪਾਂ ਕੀ ਕਹਾਂਗੇ ਈਦਰ ਟੀ ਔਰ ਕਾਫੀ, ਵੀ ਜਾਂ ਤਾਂ ਇਹ ਜਾਂ ਇਹ। ਪਰ ਇੱਕ ਗੱਲ ਗੌਰ ਨਾਲ ਸੁਣ ਲਿਓ ਵੀ ਜੇ ਈਦਰ ਤੋਂ ਬਾਅਦ ਨਾउन ਆਇਆ, ਨਾउन ਮਤਲਬ ਨਾਮ, ਜੇ ਈਦਰ ਤੋਂ ਬਾਅਦ ਨਾउन ਆਇਆ ਨਾ ਤਾਂ ਔਰ ਤੋਂ ਬਾਅਦ ਵੀ ਨਾउन ਆਉਣਾ ਚਾਹੀਦਾ ਹੈਗਾ। ਇਹ ਨਾ ਹੋਵੇ ਕਿ ਤੁਸੀਂ ਈਦਰ ਟੀ ਔਰ प्ले क्रिकेट, ये बिल्कुल रॉन्ग है क्योंकि इधर तो बाद ਆਪਾਂ ਨਾउन यूज करिया ते नॉर और तो बाद आपने वर्ब यूज करिया। ਜਾਂ ਤਾਂ इधर तो बाद वर्ब होवे ਤਾਂ और तो बाद भी वर्ब होगा, जे इधर तो बाद नाउन है ਤਾਂ और तो बाद भी नाउन आऊगा। ये रूल है, ਜਾਂ ਦੋਨੇ नाउन ਜਾਂ ਦੋਨੇ वर्ब। एग्जांपल दे देना, ਜਾਂ टीवी देख ले ਜਾਂ क्रिकेट खेल ले, है ना। इधर प्ले क्रिकेट और वॉच टीवी, क्योंकि इधर तो बाद जेड़ा प्ले है ये भी वर्ब है ते जेड़ा वॉच है ये भी वर्ब है। तां इहदा यूज आपां की करांगे भी जां तां ये चीज ले ले जां ये चीज ले ले। इधर फिर वो चीज दा नाम और फिर दूजी चीज दा नाम। जेड़ा सेकंड कांसेप्ट है ये हुंदा नीदर ते नॉर। तां ओहदे च हुंदा भी ना आहा ना आहा। एक बड़ी वधिया एग्जांपल हुंदी आ, एग्जांपल की एक प्रभाव आप यूज करें भी ना तू चंगा ना तेरी मां। ਤਾਂ ਆਪਾਂ ਕੀ ਕਹਿ ਸਕਦੇ ਆ ਨੀਦਰ ਯੂ ਨॉर योर ਮਦਰ ਇਜ਼ ਗੁੱਡ। ਕਹਿਣ ਦਾ ਮਤਲਬ ਵੀ ਨਾ ਤਾਂ ਮੈਨੂੰ ਪੀਲਾ ਰੰਗ ਵਧੀਆ ਲੱਗਦਾ ਤੇ ਨਾ ਲੱਗਦਾ ਕਾਲਾ, ਪਰ ਕਾਲਾ ਮੈਨੂੰ ਫੇਵਰੇਟ ਹੈਗਾ। ਐਗਜ਼ਾਮਪਲ ਦੇ ਰਿਹਾ, ਨੀਦਰ ਯੈਲੋ ਨॉर ਬਲੈਕ, ਨਾ ਪੀਲਾ ਨਾ ਕਾਲਾ। ਵੀ ਜਿੱਥੇ ਇਹ ਕਹਿਣਾ ਵੀ ਨਾ ਮੈਂ ਜਾਣਾ ਕੈਨੇਡਾ ਨਾ ਮੈਂ ਜਾਣਾ ਆਸਟ੍ਰੇਲੀਆ, ਪਰ ਸਾਰਿਆਂ ਨੇ ਜਾਣਾ ਉੱਥੇ ਹੀ ਹੈਗਾ। एग्जाम्पल दे रहा, नीदर कैनेडा नॉर ऑस्ट्रेलिया, ना उरे ना उरे। ठीक है, जिथे पर यह गल याद रखियो जा दोने नाउन जा दोने वर्ब। ईदर और दे विच दोना चो एक एक चीज, भी जा ए चीज ले ले जा ए चीज ले ले, ते नीदर नॉर दे विच की होएगा ना आ चीज लेनी ते ना आ चीज लेनी। सो अज दा जो कंसेप्ट सीगा मैं तुहाडे लई चूज किया, मैं अपने वालों बेस्ट दस्सिया ते मैं उम्मीद करूंगा कि तुहानू बहुत वधिया लग्या होना। तो एक बेनती है कि तुसीं एक नोटबुक ले लो, क्योंकि मेरिया इंग्लिश नाल जुड़ियां वीडियोज़ हर रोज आउणगियां। डेली मैं एक वीडियो अपलोड करया करूंगा ते तुसीं इहदे नोट्स बना सकदे हो ते तुहानू बहुत वैल्यूएबल लैसन ने जिहड़े लाइफ दे ਉਹ ਸਿੱਖਣ ਨੂੰ ਮਿਲਣਗੇ। ਸੋ ਵੀਡੀਓ ਨੂੰ ਮੈਂ ਫਿਨਿਸ਼ ਕਰਦਾ ਤੇ ਲਰਨ ਤੇ ਅਰਨ ਵਾਲੀ ਗੱਲ ਕਦੇ ਜ਼ਿੰਦਗੀ 'ਚ ਭੁੱਲਿਓ ਨਾ। ਬਹੁਤ ਜ਼ਿਆਦਾ ਸਿੱਖੋ ਤੇ ਬਹੁਤ ਕਮਾਵਾਂਗੇ ਆਪਾਂ ਆਪਣੀ ਲਾਈਫ ਦੇ ਵਿੱਚ। ਸੋ ਵੀਡੀਓ ਨੂੰ ਫਿਨਿਸ਼ ਕਰਦਾ, ਤੁਹਾਡੇ ਸਾਰਿਆਂ ਦਾ ਪਿਆਰ। ਜੇਕਰ ਮੇਰੀ ਕੋਈ ਵੀ ਗੱਲ ਬੁਰੀ ਲੱਗਦੀ ਹੈ ਮੈਂ ਹੱਥ ਜੋੜ ਕੇ ਸਾਰੇ ਭੈਣ ਭਰਾਵਾਂ ਤੋਂ ਮਾਫੀ ਮੰਗਦਾ ਤੇ ਮੈਂ ਟਰਾਈ ਕਰਦਾ ਕਿ ਮੈਂ ਹਰ ਰੋਜ਼ ਨਵੀਂ ਤੋਂ ਨਵੀਂ ਚੀਜ਼ ਤੁਹਾਨੂੰ ਮੈਂ ਪ੍ਰੋਵਾਈਡ ਕਰਾਂ। ਸੋ ਲਵ ਯੂ, ਥੈਂਕ ਯੂ ਵੈਰੀ ਮਚ, ਟੇਕ ਕੇਅਰ, ਗੁੱਡ ਬਾਏ।